حضرت علی فرما فوجوں کے جرمت میں چھپ کر بیٹھنا بزدلوں کا کام ہے. آؤ میرے مرحوم نکل کر میدان کھلوتے سبھی حضرت حسن کے کھجے حسین کھلوتے اور جب کھلوتے درمیان چاہ لگے آ معاوضہ اگر تم معاوضہ نہ آئے امر اپنے آس میں آخر جا جگل کا میر معاوضہ آگے لگے امر اپنے آس تو میں نے بھیجنا تیرا مطلب یہ کہ معاوضہ کا کیا گیا تو مارا جائے گا تو پچھلے شام کی حکومت تم لایا جائے گا. یہ بہت بڑا خاندان ہے یہ جانا کیا نا اور سخی اور اتنا انصاف پرست کہ آپ ان کے لیے سنگر مارے آپ کے رحمان کے ملزم نے کہ آپ ان سے آس لگی شربت آندا جو ہے شربت لائی گئی پیو پیاس واسطے فرمان لگے جی میں شربت میں بھی پلاؤ گے جا میرا قاتل اسم پلاؤ میں بچ گیا میں جانا تو جانے کیونکہ میں مر گیا تو میرے کساس قتل کر دو لیکن اسی طرح قتل کر دو جس طرح اس میں مارا ہے اس نے طرح کچھ تکلیفیں دیو بالکل وقت جب آدمی قاتل کو دے دی شربت وقت زبانی نے قاتل کو بھیجی شربت ایسا کسی پر ابر کرم نہ ہوگا ایسا کسی پر ابر کرم نہ ہوگا ایسا کسی پر ابر کرم نہ ہوگا وقت زبانی نے قاتل کو بھیجی شربت ایسا کسی پر ابر کرم نہ ہوگا ایسا کسی پر ابر کرم نہ ہوگا. فرمایا میں مرو لگیا او عبد الرحمان ابن ملزم خارجی اس خارجی آئے شربت بھیجو جو مینو کھلاؤ انو کھلاؤ جو مینو پلاؤ انو پلاؤ کھانے میں فرق نہ آنا اور کسی قسم کا اس کے ظلم نہ کرنا. وقت زبانی قاتل کو دے دی شربت قاتل کو دے دی شربت ایسا کسی پر ابر کرم نہ ہوگا. تو پیدا آپ نے خنجر لگیا مسجد کے جس نماز کی سب سے مسجد کسی بھی جانا مسجد کے جس کہ آپ پیدا ہے کعبے کے جس کسی پیدا ہے کعبے میں آپ کی والدہ تباہ کر رہی دردے سے شروع سے انہیں آخیا کارا پہنچنا اوکھا ہے چھٹ کعبے کے اندر چلے گئے کعبے کا دروازہ اس کا دروازہ بند کر لیا اندر گئے حضرت علی پیدا ہو گئے پن کئی کسی آخیا تصرا مجھے سر نشد سعادت تصرا مجھے سر نشد سعادت کہ بتابا ولادت بمسجد شہادت تصرا مجھے سر نشد سعادت کسی سعادت نہیں ملی کہ بتابا ولادت بمسجد شہادت بتابا ولادت بمسجد شہادت بتابا ولادت بمسجد شہادت تصرا میسر نشد سعادت بتابا ولادت بمسجد شہادت کعبے میں ولادت ہوئی تو مسیحی میں شہادت ہوئی. لہذا خارجی بد نصیب ہے جڑا آلِ بیت کا دشمن اور وہ شخص بھی بد نصیب ہے جو صحابہ کا دشمن. کفیرا میسر نشد سعادت بکابا ولادت بمسجد شہادت بکابا ولادت بمسجد شہادت بکابا ولادت بمسجد شہادت. حضرت علی کرم اللہ دین دا او لخت جگر شاہ کربلا دا شاہ سوار سیدنا امام حسین رضی اللہ تعالی عنہ کربلا دی صبح نے جن صفا سدیاں کیتیاں صفا سدیاں کیتیاں جنگ تیار ہوئی جنگ تیار ہو گئی کول ایک پنڈ چھوٹا جا حاضری اس زمانے میں کربلا کے نال نینواں دے جنگل دستے نینواں دے کنارے تے ایک پنڈ جہاں نہ آیا حاضری اس پنڈ کا اس زمانے میں نہ آیا حاضری
ਰਾਜਰੀਆ ਦੇ ਪਿੰਡ ਦੀ ਇੱਕ ਬੁੱਢੀ ਆਪਣੇ ਪੁੱਤਰ ਦੀ ਰੋਟੀ ਲੈ ਕੇ ਆਈ ਛਾ ਵੇਲੇ ਉਹਨੇ ਦੇਖਿਆ ਫੌਜਾਂ ਬੜੀਆਂ ਜਮ੍ਹਾਂ ਹੋਈਆਂ ਨੇ ਉਸ ਮਾਈ ਨੇ ਪੁੱਛਿਆ ਆਪਣੇ ਪੁੱਤਰ ਨੂੰ ਪੁੱਤਰ ਕਿ ਸ਼ੋਰ ਦੇ ਕਈਆਂ ਫੌਜਾਂ ਅਜੇ ਤਮਾਸ਼ਾ ਉਹਨੇ ਆਖਿਆ ਮੈਂ ਸੁਣਿਆ ਇੱਥੇ ਕੋਈ ਬਾਜ਼ੀ ਆਇਆ ਹਕੂਮਤ ਦਾ ਬਾਜ਼ੀ ਏ ਇਹ ਫੌਜਾਂ ਹਕੂਮਤ ਦੇ ਚੇਜਣ ਉਸ ਬਾਜ਼ੀ ਨੂੰ ਮਾਰਨੇ ਵਾਸਤੇ ਉਹਨਾਂ ਨੇ ਆਖਿਆ ਬਾਜ਼ੀ ਦਾ ਕੀ ਨਾਂ ਹੈ ਮਾਂ ਪੁੱਛਦੀ ਏ ਪੁੱਤਰ ਰੋਟੀ ਦਿੰਦੀ ਏ ਤੇ ਪੁੱਛਦੀ ਏ ਬਾਜ਼ੀ ਦਾ ਕੀ ਨਾਂ ਹੈ ਉਹਨੇ ਆਖਿਆ ਮੈਂ ਨਾਂ ਨੀ ਪੁੱਛਿਆ ਮੈਂ ਬੱਕਰੀਆਂ ਚਰਾਂ ਦਾ ਨਾਂ ਉਹਨੇ ਆਖਿਆ ਤਾਂ ਮੈਂ ਜਾਵਾਂ ਨਾਂ ਪੁੱਛਾਵਾਂ ਉਹ ਗਈ ਨਾ ਔਰਤਾਂ ਜਰਾ ਤਫਤੀਸ਼ ਹੁੰਦੀ ਨੇ ਬੜੀ ਤਾਂ ਦੇਖਾ ਇਹ ਗੱਲ ਕੀ ਉਹ ਅਗੇਰੇ ਜੀ ਗਈ ਤੇ ਜਾ ਕੇ ਸੋਨਿਆਂ ਵਿੱਚ ਬੜੀ ਹਜ਼ਰਤ ਜ਼ੈਨਬ ਰਜ਼ੀ ਅੱਲਾਹ ਤਾਲਾ ਨਾਲ ਮੁਲਾਕਾਤ ਹੋਈ ਤੇ ਪੁੱਛ ਲੱਗੀ ਤੁਸੀਂ ਕੌਣ ਹੋ ਹਜ਼ਰਤ ਜ਼ੈਨਬ ਨੇ ਆਖਿਆ ਮੈਂ ਫਾਤਮਾ ਦੀ ਬੇਟੀ ਹਾਂ ਮੈਂ ਫਾਤਮਤੁਜ਼ਾਰਾ ਦੀ ਬੇਟੀ ਹਾਂ ਮੇਰਾ ਉਹ ਤਾਈ ਹੁਸੈਨ ਖਲੋਤਾ ਹੀ ਮੈਦਾਨ ਵਿੱਚ ਮੇਰੇ ਅੱਬੇ ਦਾ ਨਾਂ ਹਜ਼ਰਤ ਅਲੀ ਜਲ ਮੁਰਤਜ਼ਾ ਤੇ ਨਾਨਾ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ ਮਾਈ ਸਮਝ ਗਈ ਇਹ ਤੇ ਆਹਲ ਬੈਤ ਨਬੀ ਬਈ ਤਹਿਰਾ ਕੁਮ ਤਤਹੀਰਾ ਇਹ ਤੇ ਪਾਕ ਲੋਕ ਨੇ ਅੱਲਾਹ ਤੇਰੀ ਨਸਲ ਪਾਕ ਨੇ ਹੈ ਹਰ ਬੱਚਾ ਬੱਚਾ ਨੂਰ ਕਾ ਤੇਰੀ ਨਸਲ ਪਾਕ ਮੈਂ ਹੈ ਬੱਚਾ ਬੱਚਾ ਨੂਰ ਕਾ ਤੂੰ ਹੈ ਐਵੇਂ ਨੂਰ ਤੇਰਾ ਸਭ ਫਰਾਨਾ ਨੂਰ ਕਾ ਤੂੰ ਹੈ ਐਵੇਂ ਨੂਰ ਤੇਰਾ ਸਭ ਫਰਾਨਾ ਨੂਰ ਕਾ ਤੇਰਾ ਸਭ ਫਰਾਨਾ ਨੂਰ ਕਾ ਉਹ ਮਾਈ ਨੇ ਗੱਲ ਸੁਣ ਲਈ ਤੇ ਵਾਪਸ ਗਈ ਤੇ ਪੁੱਤਰ ਨੂੰ ਆਖ ਲੱਗੀ ਪੁੱਤਰ ਤੇਰੇ ਤੇ ਰੋਟੀ ਆਰਾਮ ਏ ਮੇਰਾ ਬੱਤੀ ਤਾਰਾ ਦੁੱਧ ਆਰਾਮ ਏ ਉਹ ਦੇਖ ਹਜ਼ਰਤ ਫਾਤਮਾ ਦਾ ਪੁੱਤਰ ਮਾਰਿਆ ਚੰਗਈ ਤੂੰ ਦੇ ਦੁਸ਼ਮਣ ਗਿਆ ਫੈਲੀ ਤੂੰ ਜਾ ਕੇ ਅਗਰ ਮੇਰੇ ਵੱਲੋਂ ਉਸ ਤੋਂ ਕੁਰਬਾਨ ਨਾ ਹੋਵੇ ਮੈਂ ਆਪਣਾ ਦੁੱਧ ਮਾਫ਼ ਨਾ ਕਰਾਂਗੀ ਉਹਨੇ ਆਖਿਆ ਅੰਮਾ ਮੈਨੂੰ ਤਾਂ ਪਤਾ ਹੀ ਨਹੀਂ ਗਿਆ ਮੈਂ ਸਮਝਿਆ ਉਹਨੇ ਰੋਟੀ ਇੱਥੇ ਛੱਡੀ ਅਤੇ ਉਹਦੀ ਸ਼ਾਦੀ ਹੋਣਾ ਦੋ ਚਾਰ ਦਿਨ ਗੁਜ਼ਰੇ ਆ ਸ਼ਾਦੀ ਦੀ ਨਵੀਂ ਨਵੀਂ ਉਹਦੀ ਬੀਵੀ ਨੂੰ ਪਤਾ ਚੱਲਿਆ ਉਹਦੀ ਦੌੜਦੀ ਆ ਗਈ ਅਤੇ ਮਾਂ ਵੀ ਪਹੁੰਚ ਗਈ ਹਜ਼ਰਤ ਮਾਂ ਨੂੰ ਸਹਿਬ ਅੱਲਾ ਤਾਲਾ ਉਹਦੀ ਖਿਦਮਤ ਅਰਜ਼ ਕੀਤੀ ਮੇਰਾ ਇਹ ਪੁੱਤਰ ਤੇ ਮੇਰੀ ਇਹ ਪੂੰਜੀ ਮੈਂ ਗੁਜ਼ਰੀ ਆ ਇਸ ਪੁੱਤਰ ਮੇਰਾ ਸਾਰਾ ਅੱਜ ਮੈਨੂੰ ਪਤਾ ਲੱਗਿਆ ਤੁਹਾਡੇ ਤੋਂ ਸਖਤੀ ਦਾ ਮੌਕਾ ਆਇਆ ਤੇਰੇ ਨਾਨੇ ਨੇ ਸਾ ਕਲਮਾ ਪੜਾਇਆ ਸਾਨੂੰ ਜਨਮ ਤੋਂ ਬਚਾਇਆ ਤੇਰੇ ਵਾਲਦ ਨੇ ਸਾਡੇ ਤੇ ਇਹਸਾਨ ਕੀਤੇ ਔਰ ਸੂਫੇ ਆਜ਼ਾਦ ਕੀਤਾ ਅੱਜ ਤੁਸੀਂ ਬੇਵਫਾ ਹੋ ਗਏ ਨੇ ਲਿਆਦਾ ਮੈਂ ਪੁੱਤਰ ਨੂੰ ਹੁਕਮ ਦਿੱਤਾ ਤੁਸੀਂ ਇਸਾ ਕਬੂਲ ਕਰੋ ਮੇਰੇ ਬੇਟੇ ਆ ਫਰਮਾਇਆ ਜੇ ਮੈਂ ਕਬੂਲ ਕੀਤਾ ਇਮਾਮ ਹੁਸੈਨ ਫਰਮਾਇਆ ਮਾਈ ਤੇਰਾ ਪੁੱਤਰ ਮੈਂ ਕਬੂਲ ਕੀਤਾ ਆਪਣੀ ਗੁਲਾਮੀ ਵਾਸਤੇ ਮੈਂ ਕਬੂਲ ਕਰ ਮੁੰਡਾ ਦੇ ਮਾਈ ਪੁੱਛੇ ਕੀ ਹੈ ਉਹਦੀ ਬੀਵੀ ਜਿਹੜੀ ਏ ਉਹ ਵੀ ਡੰਡਾ ਲੈ ਕੇ ਵੱਡਾ ਸਾਰਾ ਛੋਟਾ ਲੈ ਕੇ ਨਾਲ ਖਲੋਤੀ ਉਹਨੇ ਆਖਿਆ ਐ ਮਾਂ ਮਾਲੀ ਮਕਾਬ ਐ ਸ਼ਾਜ਼ਾਦਾ ਗੁਲਗੂ ਕਬਾ ਤੂੰ ਮਿਹਰਬਾਨੀ ਕਰ ਤੇ ਮੈਂ ਖਾਵਨ ਨਾਲ ਹੀ ਮਰਾਂਗੀ ਮੈਂ ਖਾਵਨ ਨਾਲ ਮਰਾਂਗੀ ਮੈਨੂੰ ਫਰਮਾਇਆ ਔਰਤਾਂ ਨੂੰ ਇਜਾਜ਼ਤ ਨਹੀਂ ਜੰਗ ਲੱਗੇਗੀ ਅਸੀਂ ਅਜੇ ਮਰ ਨਹੀਂ ਚੱਲੇ ਮਰ ਵੀ ਜਾਵਾਂ ਤੇ ਔਰਤਾਂ ਤੇ ਜਿਆਦ ਨਹੀਂ ਜਾਵਾ ਤੂੰ ਆਰਾਮ ਨਾਲ ਬੈਠ ਤੇ ਪਤਾ ਫਿਰ ਜਿਹਨੇ ਜੰਗ ਲੱਗੀ ਨਾ ਤੇ ਬੁੜਾ ਦੂਸਰੀ ਤੀਸਰੇ ਨੰਬਰ ਤੇ ਹੀ ਗਿਆ ਪਹਿਲੇ ਕੋਸ਼ਿਸ਼ ਪਹਿਲੇ ਨੰਬਰ ਦੀ ਕੀਤੀ ਲੇਕਿਨ ਦੂਸਰੇ ਜਾਂ ਤੀਸਰੇ ਨੰਬਰ ਤੇ ਲੜਕਾ ਗਿਆ ਜਿਹੜੇ ਲੜਕਾ ਗਿਆ ਤੇ ਸਮਾਈ ਨੇ ਪਿੱਛੋਂ ਵਾਜ ਮਾਰੀ ਵਾਜ ਮਾਰ ਕੇ ਅੱਖ ਲੱਗੀ ਬੇਟਾ ਬੇਟਾ ਪਿੱਠ ਨਾ ਦੱਸੀ ਛਾਤੀ ਤੇ ਜ਼ਖਮ ਖਾਂਦੀ ਤੇ ਜੇ ਸ਼ਹੀਦ ਹੋਇਆ ਤੇ ਮੇਰਾ ਪੈਗਾਮ ਤੇ ਸੁਣਿਆ ਹਜ਼ਰਤ ਸੈਦਾ ਫਾਤਮਾ ਤੋਂ ਦੁਆਰਾ ਨੂੰ ਪਹੁੰਚਾਉਣੀ ਤੇ ਮੇਰਾ ਸਲਾਮ ਮੁਹੰਮਦ ਮੁਸਤਫਾ ਨੂੰ ਪਹੁੰਚਾਉਣੀ ਲੰਮਿਆਂ ਲੱਗਿਆ ਤੂੰ ਜਿਹੜੀ ਪਿੱਛੇ ਨੇ ਬੀਵੀ ਉਹਦੀ ਨੌਜਵਾਨ ਉਹ ਪਿੱਛੋਂ ਵਾਜ਼ਾ ਮਾਰੇ ਤੇ ਆਖੇ ਮਰਦਾਂ ਵਾਂਗੂ ਲੜ ਪਿੱਛੇ ਨਾ ਮੁੜ ਕੇ ਜੋ ਮਰਦ ਲੜਦੇ ਨੇ ਇੰਜ ਲੜ ਮਾਂ ਨੇ ਜਿਹੜੇ ਲੜਦਿਆਂ ਮੁੰਡਾ ਡਿੱਗੋ ਲੱਗਿਆ ਤੇ ਆਖੇ ਲੱਗੀ ਮੈਂ ਫਖਰ ਕਰਾਂਗੀ ਕਿ ਆਲੇ ਬੈਦ ਤੋਂ ਮੈਂ ਆਪਣਾ ਪੁੱਤਰ ਕੁਰਬਾਨ ਕੀਤਾ ਮੁੜਿਆ ਜੋਸ਼ ਹੈ ਲੜਿਆ ਮੈਂ ਫਖਰ ਕਰਾਂਗੀ ਕਿ ਮੇਰਾ ਬੇਟਾ ਆਲੇ ਬੈਦ ਤੋਂ ਕੁਰਬਾਨ ਹੋ ਇਸ ਤਰ੍ਹਾਂ ਮੈਦਾਨ ਜੰਗ ਵਿੱਚ ਇਹ ਸ਼ਖਸ ਬਾਹਰੋਂ ਸ਼ਾਮਲ ਹੋਏ ਬਾਕੀ ਉੱਥੀ ਹੈ ਹੋਰ ਵੀ ਉੱਥੋਂ ਸ਼ਾਮਲ ਹੋਏ ਔਰ ਬਾਕੀ ਫੌਜੀ ਉੱਥੀ ਹੈ।